ਵੀਰੋ ਮਹਿੰਦਰਾ ਐਂਡ ਮਹਿੰਦਰਾ ਟਰੈਕਟਰ ਦੇ ਉੱਤੇ ਸਬਸਿਡੀ ਆ ਚੁੱਕੀ ਹੈ। ਜਿਹੜਾ ਤੁਸੀਂ ਮੈਨੂੰ ਵਾਰੀ-ਵਾਰੀ ਫੋਨ ਕਰਦੇ ਰਹਿੰਦੇ ਹੋ ਵੀ ਸਬਸਿਡੀ ਕਦੋਂ ਆਊਗੀ, ਕਿਵੇਂ ਮਿਲੂ, ਕਿੱਥੋਂ ਮਿਲੂ, ਹੁਣ ਫੋਨ ਮੈਨੂੰ ਨਾ ਕਰਿਓ। ਇਹਨਾਂ ਦਾ ਨੰਬਰ ਹੈ ਸਕਰੀਨ ਤੇ ਸਰਦਾਰ ਜੀ ਉਹਨਾਂ ਦਾ, ਤੇ ਸਬਸਿਡੀ ਵੀ ਮਿਲੂਗੀ ਤੇ ਟਰੈਕਟਰ ਜਿੱਥੋਂ ਮਰਜ਼ੀ ਰੇਟ ਪਤਾ ਕਰਕੇ ਆ ਜਾਓ, ਜਿੱਥੋਂ ਮਰਜ਼ੀ। ਘੱਟੋ ਘੱਟ ਤੁਹਾਡਾ 40,000 ਰੁਪਏ ਦਾ ਫਾਇਦਾ ਮੋਟਾ ਜਿਹਾ ਤਾਂ ਹੋ ਹੀ ਜਾਊਗਾ। ਬਾਕੀ ਮੌਕੇ ਤੇ ਵੱਧ ਮਾਨਤਾਨ ਕਰ ਦੇਣਗੇ। ਵੈਸੇ ਵੀ ਟਰੈਕਟਰ ਇਹ ਸਾਰੇ ਬ੍ਰਾਂਡਾਂ ਨਾਲੋਂ ਸਸਤਾ ਤੇ ਵਧੀਆ।